जी, बहुत ही सत्कारयोग 41-61 सिलेक्टेड साथियों, तुहानू सब नू पता है कि अज अपनी माणयोग सिक्ख्या मंत्री नाल मीटिंग है जिहड़ी उह होणी सी। कल मीटिंग होणी सी जलंधर, पर कल उहनां नू कुझ रुझेवें जिहड़े होण करके मीटिंग नहीं हो सकी। सो अज उहनां ने अपनी कोठी चंडीगढ़ विखे टाइम दित्ता सीगा मीटिंग दा, ते हुण मीटिंग है जिहड़ी उह उत्थों हो चुकी आ। मीटिंग दे बारे डिटेल दसण तों पहलां थोड़ा जिहा दस देवां कि अज मीटिंग दे विच सारे सब्जैक्ट्स दे कैंडीडेट ने जिहड़े SST, पंजाबी, हिंदी, मैथ, साइंस, इंग्लिश, सारे सब्जैक्ट्स दे जिहड़े कैंडीडेट्स नेगे उह अज इस मीटिंग दे विच शामिल होए सीगे। सिलेक्टेड साथी ने जिहड़े उह इस मीटिंग दे विच शामिल होए सीगे। सो मीटिंग इत्थों शुरू हुई, जां इहदे विच मीटिंग दे विच जिन्नी भी डिटेल आ, क्योंकि डिटेल काफ़ी हैगी अज मीटिंग दी, ते वख-वख जिहड़े साडे साथी नेगे मीटिंग बारे वख-वख जिहड़े पॉइंट्स ने उहनां बारे तुहानूं जानकारी देणगे। सब तो पहला मीटिंग दे विच जो भर्ती बारे जो मंत्री साहब ने गल इत्थों शुरू कीती कि तुहानूं असीं अप्रैल दे एंड दे विच ज्वाइन करवाउणा सी, जिवें कि आपां नूं उत्थों लिखती भरोसा दित्ता गया सीगा। लिखती भरोसा दित्ता गया सी, उस हिसाब नाल असीं तुहानूं ज्वाइन करवाउणा सी, क्योंकि साडा ऑलरेडी पहला मैं इंस्ट्रक्शन दे चुक्या सी डिपार्टमेंट नूं। क्यों नहीं ज्वाइन हो सकिया? क्योंकि परसों तो ही एक जो कोर्ट केस सीगा रिजर्वेशन पॉलिसी नूं लैके जिहड़ा केस आ उह लग्गिया होया सी, उस केस करके ही 6635 दी जो बाकी लिस्टां दा जिहड़ा काम उह रुकिया होया सी, 41-61 वाला भी जिहड़ा सिस्टम सी उह उहदे तों प्रभावित हो रिहा सी। सो उस केस दा परसों जिहड़ा हैगा डिसीजन आ चुकिया, डिस्पोज्ड ऑफ हो चुकिया गा केस। सो केस बारे मैं जानकारी दे दिया, छेती ही आपां केस दा नंबर भी शायद ग्रुप्स दे विच इधर अपने साथियों को आ गया होगा, नहीं आपां आप भी वह केस नंबर लै लांगे, क्योंकि 6635 दा लिस्टां दा जो तुहानूं सब नूं पता है भी उहनां दा रौला चल रहा सीगा भी नहीं पै रही आ, तां उस केस करके जिहड़ी इफेक्ट पिया होया सी, ते इस नूं लै के आपां डिपार्टमेंट जिहड़ा हैगा काफ़ी दफ़ा कमिशन दे उपर जिहड़ा SC कमिशन जिहड़ा बनिया होया गा, रिजर्वेशन लई कमिशन जिहड़ा बनिया होया, उत्थे भी जिहड़ा पेश उह होए ने। सो उह केस करके जिहड़ा सीगा जिहड़ा काम सीगा उह रुक गया सीगा, क्योंकि हुण मंत्री साहब दा इह कहिणा भी उह केस करके जिहड़ा पूरा काम आ उह हुण शुरू होऊगा। शुरू तकरीबन उह कहिंदे भी असीं लिस्टां ने जिहड़ियां उह बणा चुके आंगे, थोड़ा केस दा ऑर्डर आ जिहड़ा उहनूं असीं एग्जामिन करके, ਲਿਸਟਾਂ ਨੇ ਜਿਹੜੀਆਂ ਉਹ ਲਗਭਗ ਤਿਆਰ ਨੇ, ਪਰ ਫਿਰ ਵੀ ਸਾਨੂੰ ਐਗਜ਼ਾਮਿਨ ਕਰਕੇ ਉਹ ਲਿਸਟਾਂ ਨੇ ਜਿਹੜੀਆਂ ਐਗਜ਼ਾਮਿਨ ਕਰਕੇ ਅਸੀਂ ਨਾਲ ਦੀ ਨਾਲ ਅਪਲੋਡ ਕਰ ਲੈਣੀਆਂ ਨੇ। ਬਾਕੀ ਜਿਹੜੀ ਡਿਟੇਲ ਜੋ ਅੱਗੇ ਪੁਆਇੰਟ ਬਾਏ ਪੁਆਇੰਟ ਆ ਉਹਦੇ ਬਾਰੇ ਤੁਹਾਨੂੰ ਨਾਲ ਹੁਣ ਡਿਸਕਸ ਆ ਜਿਹੜੀ ਉਹ ਅਸੀਂ ਕਰਾਂਗੇ। ਹਾਂਜੀ ਹਾਂਜੀ, ਜਦੋਂ ਜਿਵੇਂ ਤੁਹਾਨੂੰ ਹੁਣ ਦੱਸਿਆ ਗਿਆ ਹੈ, EM ਸਰ ਨਾਲ ਸਾਡੀ ਸਾਰੀ ਗੱਲਬਾਤ ਹੋਈ ਹੈ, ਜਿਵੇਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਜੁਆਇਨਿੰਗ ਵਗੈਰਾ ਤੁਸੀਂ ਕਿਸੇ ਇੱਕ ਸਬਜੈਕਟ ਤੋਂ ਸਟਾਰਟ ਕਰ ਦਿਓ, ਚਲੋ ਇੰਗਲਿਸ਼ ਦਾ ਤਾਂ ਕੋਈ ਹੈ ਨਹੀਂ, ਕੋਈ ਕੇਸ ਕੋਰਟ ਕੇਸ ਵਗੈਰਾ ਨਹੀਂ ਸੀਗਾ, ਕੁਛ ਵੀ ਉਹਦੇ 'ਤੇ ਕੋਈ ਪ੍ਰੋਬਲਮ ਨਹੀਂ ਸੀਗੀ, ਤਾਂ ਉਹਨਾਂ ਨੇ ਕਿਹਾ ਇਹਦੇ ਵਿੱਚ ਸਾਨੂੰ ਸਨਿਓਰਟੀ ਦੀ ਪ੍ਰੋਬਲਮ ਅੱਗੇ ਜਾ ਕੇ ਹੋ ਸਕਦੀ ਆ। ਫਿਰ ਅਸੀਂ 3582 ਜਿਹੜੀ ਭਰਤੀ ਆਪਣੀ ਉਹਦੇ ਬਾਰੇ ਗੱਲ ਕੀਤੀ ਵੀ ਉਹਨਾਂ ਦੇ ਵਿੱਚ ਇੰਗਲਿਸ਼ ਔਰ ਹਿੰਦੀ ਦਾ ਸਬਜੈਕਟ ਸੀ ਜੋ ਉਹਨਾਂ ਨੂੰ ਬਾਅਦ ਵਿੱਚ ਜੁਆਇਨ ਕਰਵਾਇਆ ਗਿਆ ਸੀ, ਬਾਕੀ ਸਬਜੈਕਟ ਨੂੰ ਪਹਿਲਾਂ ਜੁਆਇਨ ਕਰਵਾਇਆ ਗਿਆ ਸੀ। ਉਹ ਕਹਿੰਦੇ ਉਹਨਾਂ ਦੀ ਸੀਨੀਓਰਟੀ ਦਾ ਪੰਗਾ ਸਾਨੂੰ ਹੁਣ ਤੱਕ ਹੀ ਪ੍ਰੋਬਲਮ ਇਹ ਆ ਰਹੀ ਆ, ਕਿਉਂਕਿ ਜੇ ਜਿਹੜੀ ਉਹਨਾਂ ਦੀ ਪ੍ਰੋਬਲਮ ਆ ਉਹ ਅਸੀਂ ਤੁਹਾਡੀ ਅਗਲੀ ਭਰਤੀ ਦੇ ਵਿੱਚ ਨਹੀਂ ਚਾਹੁੰਦੇ, ਫਿਰ ਸਾਨੂੰ ਹਰ ਵਾਰ ਨਵੀਂ ਨਵੀਂ ਪ੍ਰੋਬਲਮ ਨਾਲ ਫੇਸ ਕਰਨਾ ਪੈਣਾ, ਇਹਦਾ ਇਫੈਕਟ ਤੁਹਾਡੇ 'ਤੇ ਪਊਗਾ। ਸੋ ਇਸ ਲਈ ਆਪਣੀ ਜੁਆਇਨਿੰਗ ਆ ਜਿਹੜੀ ਸਾਰੇ ਸਬਜੈਕਟਸ ਦੀ ਇਕੱਠੀ ਹੋ ਰਹੀ ਆ, ਅਤੇ ਇਸ ਹਫ਼ਤੇ ਦੇ ਵਿੱਚ ਆਪਣਾ ਮਤਲਬ ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ। ਜਿਵੇਂ ਸੰਦੀਪ ਸਰ ਨੇ ਸਾਡੇ ਚਲੋ ਸਬਜੈਕਟ ਆ ਜੋ ਇੰਗਲਿਸ਼ ਉਹਦੀ ਗੱਲ ਸਭ ਤੋਂ ਪਹਿਲਾਂ ਪ੍ਰਿਓਰਟੀ ਦੇ ਤੌਰ 'ਤੇ ਰੱਖੀ ਹੈ, ਬਾਕੀ ਤੁਹਾਨੂੰ ਮੈਮ ਦੱਸਣਗੇ। ਹਾਂਜੀ, ਉਹ ਇਹ ਕਹਿ ਰਹੇ ਕਿ ਜਿੱਦਾਂ ਹੀ ਸਾਰਾ ਕੁਛ ਇਹ ਕਲੈਰੀਫਾਈ ਹੁੰਦਾ, ਕਲੀਅਰ ਹੁੰਦਾ ਕੇਸ ਤੋਂ, ਅਤੇ ਆਪਣੀ ਟ੍ਰੇਨਿੰਗ ਨਾਲ ਦੀ ਨਾਲ ਲੱਗ ਜਾਊਗੀ, ਅਤੇ ਏਜੰਸੀ ਵੀ ਹਾਇਰ ਕਰ ਰੱਖੀ ਹੈ ਟ੍ਰੇਨਿੰਗ ਲਈ ਉਹਨਾਂ ਨੇ, ਅਤੇ ਆਪਣੀ ਟ੍ਰੇਨਿੰਗ ਜਦੋਂ ਸ਼ੁਰੂ ਹੋਊਗੀ ਉਹਦੇ ਨਾਲ ਹੀ ਆਪਣੀ ਜੁਆਇਨਿੰਗ। ਹਾਂਜੀ ਜਿਵੇਂ ਕਿ ਦੇਖੋ ਹੁਣ ਆਪਾਂ ਸਾਰੇ ਟੀਚਰ ਲੱਗਣ ਵਾਲੇ ਹਾਂ, ਠੀਕ ਹੈ। ਪਹਿਲਾਂ ਵੀ ਡਿਪਾਰਟਮੈਂਟ ਦੇ ਵਿੱਚ ਗੱਲ ਚੱਲੀ ਸੀਗੀ, ਉਹਨਾਂ ਨੇ ਗਰੁੱਪਾਂ ਦੇ ਵਿੱਚ ਸਕਰੀਨਸ਼ਾਟ ਲੈ ਰੱਖੇ ਨੇ ਆਪਣੇ, ਹੈ ਨਾ, ਅਤੇ ਅੱਗੇ ਵੀ ਆਪਾਂ ਨੂੰ ਡਿਪਾਰਟਮੈਂਟ ਨੇ ਗਾਹ ਕਰਿਆ ਸੀਗਾ ਵੀ ਆਪਾਂ ਭੱਦੀ ਸ਼ਬਦਾਵਲੀ ਨਾ ਵਰਤੀ ਜਾਵੇ, ਜਿਵੇਂ ਆਪਾਂ ਕਿਸੇ ਨੂੰ ਪਰਸਨਲ ਟਾਰਗੇਟ ਕਰਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਸਰਕਾਰ ਨੂੰ ਟਾਰਗੇਟ ਕਰਨਾ ਚਾਹੀਦਾ, ਕਿਸੇ ਦੀ ਪਰਸਨਲ ਲਾਈਫ ਨੂੰ ਕਦੇ ਵੀ ਟਾਰਗੇਟ ਨਹੀਂ ਕਰਨਾ ਚਾਹੀਦਾ। ਜਿਵੇਂ ਆਪਾਂ ਟੀਚਰ ਬਣਨ ਵਾਲੇ ਹਾਂ, ਠੀਕ ਹੈ, ਆਪਾਂ ਵਿਆਹ ਦੀਆਂ ਗੱਲਾਂ ਕਰਦੇ ਹਾਂ, ਆਪਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ, ਠੀਕ ਹੈ, ਆਪਾਂ ਕਿਸੇ ਦੀ ਪਰਸਨਲ ਲਾਈਫ ਦੇ ਵਿੱਚ ਕਿਵੇਂ ਇੰਟਰਫੇਅਰ ਕਰ ਸਕਦੇ ਹਾਂ। ਅਤੇ ਮੰਤਰੀ ਸਾਹਿਬ ਨੇ ਸਟ੍ਰਿਕਟ ਆਰਡਰ ਦਿੱਤੇ ਨੇ ਵੀ ਅਸੀਂ ਸਕਰੀਨਸ਼ਾਟ ਲੈ ਰੱਖੇ ਨੇ, ਅਤੇ ਅਸੀਂ ਉਹਨਾਂ ਦੇ ਉੱਪਰ ਤਾਂ ਪੱਕੀ ਹੀ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਸਾਡੇ ਖਿਲਾਫ਼ ਭੱਦੀ ਸ਼ਬਦਾਵਲੀ ਵਰਤੀ ਹੈ। ਹਾਂਜੀ ਧੰਨਵਾਦ।
हाँ जी साथियों, जिवें तुहानू पता है कि अज जिहड़ी अपनी मीटिंग है ईएम साहब नाल होई है, बड़ी वधिया मीटिंग होई है। तो जब उन्होंने गल की गई तो उन्होंने एक गल जो उन्होंने रिक्वेस्ट की एक, क्योंकि आपां भी लगता साथियों, क्योंकि आप बुद्धिजीवी लोग आपां नूं इह लगता भी आप अपने हक संघर्ष के नाल ही लै सकते हैं, जिसके मद्देनज़र आपने तीन धरने जिहड़े आपां संगरूर दे विच लगाए और लास्ट धरना अपना आनंदपुर साहिब विखे आपां लगाया सी। तो हूँ भी अपनी धरने की जी पूरी रूपरेखा बनी हुई है तो उन्होंने इंप्लीमेंट भी अपना आपा करना सी, पर जो ईएम साहब नाल इस बारे गल की गई तो उन्होंने एक रिक्वेस्ट की अपन, वह कहने भी जिथे तुम इन्ना टाइम वेट कर ली, तुम 6 महीने वेट कर ली तो उसे एक हफ्ता होर वेट कर लो, तो इस तो बाद अगर फिर साथियों अगर तुम फिर भी चाहते हो भी असी धरना लगाना जां असी श्री आनंदपुर साहिब जाना तो मतलब कि इन्होंने साफ साफ शब्दों के कहा कि तुहाडे ते कार्रवाई की जाएगी, इसलिए भी जिहड़ा भी मेरा साथी हुण धरने ते जाएगा तो इसलिए अपन खुद आप जिम्मेवार होगा। इत्थे मेरा मतलब ये नहीं किसी डराउणा नहीं हैगा, तो मेरी रिक्वेस्ट है सारे केडर नूं एक हफ्ता होर वेट कर लीए, तो बिल्कुल सही किया उन्होंने, ठीक है, तो आपां नूं एक हफ्ता होर वेट कर लेनी चाहिए है। बाकी रही गल केस की, ठीक है, वह कह रहे हैं कि भी जदों तक केस के ऑर्डर नहीं साढ़े को पहुँचते, जिवें मंडे से ट्यूजडे तक साढ़े को ऑर्डर आ जाते हैं, असी थोड़ियां लिस्टां जदे ही जारी कर देंगे। उन्होंने कहा 635 के बहुत वड्डा रौला पिया इस गल का, ठीक है, अगे भी 635 के इस चीज़ का यह रौला पिया कि जेडे आप लिस्टा तैयार पहला ही हो चुकी, उन्होंने कोई बड़ा फर्क नहीं पिया, अपने 1% का फर्क पै रहा है, तो थोड़े 4-5 साथी इधर उधर हो सकते हैं गे, तो कल वो जाके कोर्ट के केस ला फिर असी थोड़ी भर्ती नहीं बचा सकेंगे, बार बार थोड़ी भर्ती के उपर केस लग रहे हैं, 3 बार केस लग चुके हैं, हूँ जो 4थी बार केस लगता है तो असी थोड़ी भर्ती कदे भी बचावे नहीं, असी रोज़ कोर्ट के थोड़े लिए लड़ते हैं। तो साथियों मैं यही थोड़ा बेनती करना चाहना, जिथे आप इन्ना टाइम वेट कर लिया उ आपू 4-5 दिन होर वेट कर लेना चाहिए, आपू दिमाग के नाल चलना चाहिए, आपू होश के नाल चलना चाहिए, जोश नाल लेते हुए फैसले हमेशा जिंदगी दे विच आपां नूं गलत करते हैं गे। धन्यवाद, सत श्री अकाल सारे। धरने बारे सानू ईएम साहब ने ईएम साहब ने होर आश्वासन दिता कि भी असीं तुहानूं धरना लगाउण तों नहीं रोकदे, इह तुहाडे ते आ, पर भी सानू उन्होंने टाइम दिता भी इदों बाद तुसीं धरना जिथे चाहो उन्ने जिन्ने दिन का चाहो ला सकते हो, क्योंकि थोड़ा काम होया ही पिया, तुसीं खुद ही काम नूं रोकोगे जे तुसीं धरना लगाओगे। हाँ जी, नहीं कहना चाहते? हाँ जी साथियों, थोड़ा जा चलो मैं इहदे होर समअप करदा जां थोड़ी डिटेल दे दां, शायद इन्नियां गल्लां दे विच जिहड़ी मेन गल आ भी शायद कितें होर रह ना जावे, मेन गल भी अपनी भर भी आउटकम की आ मीटिंग दी, मीटिंग दे विच की आ जिहड़ा भी आपां किस बेस ते जिहड़ा आपां मतलब अगे दी जिहड़ी रणनीति आ जिहड़ी ओह बणाउणी आ जां किवें करना। देखो मैं फिर शॉर्ट दे विच रिपीट कर दिंदा कि सारे सब्जेक्ट्स दे साथी आए सीगे और जिहदे विच मेन केस की मैं गल पहलां कर चुकिया, उम्मीद आ सोमवार तक अपने जिहड़े केस के ऑर्डर ने, क्योंकि केस के ऑर्डर नाल दी नाल अपलोड हो जाते हुंदे नेगे, जदों अपलोड हो गए वह नाल दी नाल असीं तुहाडियां लिस्टां ने सारे सब्जेक्ट दियां, किसी एक सब्जेक्ट दियां नहीं सारे सब्जेक्ट दियां लिस्टां ने जिहड़ियां वह अपलोड असीं कर देणियां नेगियां, अपलोड करन दे नाल नाल ही असीं तुहाडा ट्रेनिंग दा जिहड़ा शड्यूल आ ਉਹ ਪਾ ਦੇਣਾ, ਔਰ ਇਹ ਨਹੀਂ ਹੈਗਾ ਵੀ ਟ੍ਰੇਨਿੰਗ ਤੋਂ ਬਾਅਦ ਆਪਾਂ ਨੂੰ ਘਰੇ ਬਿਠਾਉਣਾ, ਕਿਉਂਕਿ ਕਈ ਗੱਲਾਂ ਇਹ ਆ ਰਹੀਆਂ ਸੀਗੀਆਂ। ਹੁਣ ਆਪਾਂ ਇਹ ਗੱਲ ਕਰਦੇ ਵੀ ਜੁਆਇਨਿੰਗ ਦੀ ਗੱਲ ਕਿਉਂ ਨਹੀਂ ਕਰਦੇ, ਜੁਆਇਨਿੰਗ ਦੀ ਗੱਲ ਕਿਉਂ ਨਹੀਂ ਕਰਦੇ, ਟ੍ਰੇਨਿੰਗ ਹੀ ਤੁਸੀਂ ਕਿਉਂ ਮੰਗਦੇ ਹੋ? ਕਿਉਂਕਿ ਸਾਥੀ ਉਹ ਤੁਹਾਨੂੰ ਵੀ ਪਤਾ ਵੀ ਬਦਲੀਆਂ ਚੱਲਦੀਆਂ ਨੇ ਜਾਂ ਜੋ ਵੀ ਆ, ਪਰ ਜਦੋਂ ਇੱਕ ਵਾਰੀ ਟ੍ਰੇਨਿੰਗ ਆਪਣੀ ਲੱਗ ਗਈ ਤਾਂ ਸਮਝ ਲਓ ਆਪਣੀ ਉਹ ਜੁਆਇਨਿੰਗ ਹੀ ਆ। ਆਪਾਂ ਇਹ ਟ੍ਰੇਨਿੰਗ ਸ਼ਬਦ ਯੂਜ਼ ਕਰਦੇ ਹਾਂ, ਪਰ ਇੱਥੇ ਅਸੀਂ ਜਿੰਨੇ ਵੀ ਗੱਲ ਕੀਤੀ ਹੈਗੀ ਮੰਤਰੀ ਸਾਹਿਬ ਨਾਲ ਜਾਂ ਅਧਿਕਾਰੀਆਂ ਦੇ ਨਾਲ, ਉਹ ਟ੍ਰੇਨਿੰਗ ਨੂੰ ਹੀ ਜੁਆਇਨਿੰਗ ਕਹਿ ਰਹੇ ਨੇ ਵੀ ਇਹੀ ਤੁਹਾਡੀ ਜੁਆਇਨਿੰਗ ਆ। ਉਹ ਟ੍ਰੇਨਿੰਗ ਦੇ ਇੱਕ ਜਿਹੜੀ ਵੱਡੀ ਮੇਨ ਗੱਲ ਆ, ਟ੍ਰੇਨਿੰਗ ਦੇ ਨਾਲ ਚੱਲਦੇ ਚੱਲਦੇ ਹੀ ਉੱਥੋਂ ਹੀ ਤੁਹਾਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਊਗਾ, ਇਹ ਨਹੀਂ ਹੈਗਾ ਵੀ ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਘਰੇ ਬਿਠਾਊਗਾ, ਇਹ ਜਿਹੜਾ ਉਹਨਾਂ ਨੇ ਇਹ ਗੱਲਾਂ ਕਹੀਆਂ ਨੇਗੀਆਂ ਸਾਥੀਓ। ਅਤੇ ਅਗਲੀ ਗੱਲ ਜਿਵੇਂ ਚਲੋ ਸਾਰੀਆਂ ਗੱਲਾਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਆਪਾਂ ਨੂੰ ਚਲੋ ਜੋ ਲੈਂਗੁਏਜ ਆ ਗਰੁੱਪਸ ਦੇ ਵਿੱਚ, ਚਲੋ ਉਹ ਆਪਾਂ ਨੂੰ ਧਿਆਨ ਦੇ ਵਿੱਚ ਜਿਹੜੀ ਰੱਖਣੀ ਚਾਹੀਦੀ ਹੈਗੀ ਧਰਨੇ ਦੇ ਉੱਪਰ ਵੀ ਆਪਣੇ ਜਿਹੜਾ ਸੀਗਾ ਵੀ ਇਸ ਕਿਸਮ ਦੀ ਜਿਹੜੀ ਗੱਲ ਆਈ ਸੀਗੀ ਲਾਸਟ ਮੀਟਿੰਗ ਦੇ ਵਿੱਚ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਆਈ ਸੀ ਸਾਥੀਓ ਲੈਂਗੁਏਜ ਦੀ, ਕਿਉਂਕਿ ਬੀਇੰਗ ਟੀਚਰ ਆਪਾਂ ਸਰਕਾਰ ਦੀ ਆਲੋਚਨਾ ਕਰ ਸਕਦੇ ਹਾਂ, ਕਰਨੀ ਚਾਹੀਦੀ ਵੀ ਹੈਗੀ, ਅਤੇ ਪਰ ਆਪਾਂ ਨੂੰ ਜਿਹੜੀ ਲੈਂਗੁਏਜ ਆ ਆਪਣੀ ਉਹਦੀ ਜਿਹੜੀ ਮਰਿਆਦਾ ਹੈਗੀ ਉਹ ਆਪਾਂ ਨੂੰ ਰੱਖਣੀ ਚਾਹੀਦੀ ਹੈਗੀ। ਔਰ ਦੂਜੀ ਗੱਲ, ਹਾਂ ਜਿਹੜੀ ਮੇਨ ਗੱਲ ਰਹਿ ਗਈ ਸੀਗੀ, ਮੇਨ ਗੱਲ ਇਹ ਰਹਿ ਗਈ ਸੀਗੀ ਕਿ ਆਪਣੇ ਕੁਝ ਸਾਥੀਆਂ ਨੂੰ ਲੱਗਦਾ ਸੀਗਾ ਵੀ ਉਹ ਪ੍ਰੋਸੈਸ ਸਾਰਾ ਦੁਬਾਰਾ ਚੱਲ ਪਊਗਾ, ਅਸੀਂ ਸਪੈਸ਼ਲ ਇਹ ਪੁੱਛਿਆ ਵੀ ਜਿਹੜੇ ਸਾਨੂੰ ਅਪਾਇੰਟਮੈਂਟ ਲੈਟਰ ਦੇ ਤੇ ਵੀ ਤੁਸੀਂ ਫਿਰ ਦੁਬਾਰਾ ਸਾਨੂੰ ਅਪਾਇੰਟਮੈਂਟ ਲੈਟਰ ਦੇਣ ਲਈ ਬੁਲਾਓਗੇ, ਵੀ ਉਹਦੇ ਲਈ ਤਾਂ ਫਿਰ ਟਾਈਮ ਹੋਰ ਪੈ ਜੂਗਾ, ਵੀ ਇੱਕ ਹਫ਼ਤੇ ਦੇ ਵਿੱਚ ਪੋਸੀਬਲ ਕਿਵੇਂ ਆ ਇੰਨੀਆਂ ਚੀਜ਼ਾਂ ਨੇ ਜਿਹੜੀਆਂ।
ਤਾਂ ਉਹਨਾਂ ਨੇ ਕਿਹਾ ਵੀ ਕਿਸੇ ਨੂੰ ਕੋਈ ਨਵਾਂ ਅਪਾਇੰਟਮੈਂਟ ਲੈਟਰ ਅਸੀਂ ਨਹੀਂ ਦਵਾਂਗੇ, ਇਹਨਾਂ ਅਪਾਇੰਟਮੈਂਟ ਲੈਟਰਸ ਦੇ ਉੱਪਰ ਹੀ ਤੁਹਾਡੀ ਜਿਹੜੀ ਜੁਆਇਨਿੰਗ ਆ ਜਾਂ ਤੁਹਾਡੀ ਜਿਹੜੀ ਟ੍ਰੇਨਿੰਗ ਆ ਉਹ ਲੱਗੂਗੀ। ਜੋ ਅਪਾਇੰਟਮੈਂਟ ਲੈਟਰ ਆਪਾਂ ਨੂੰ ਮਿਲੇ ਹੋਏ ਨੇਗੇ ਇਹਨਾਂ ਦੇ ਉੱਪਰ ਇਹ ਉਹਨਾਂ ਨੇ ਗੱਲ ਆ ਪੂਰੀ ਜਿਹੜੀ ਹੈਗੀ ਹੈਗੀ ਮਤਲਬ ਕਿ ਖੁੱਲ੍ਹੇ ਰੂਪ ਦੇ ਵਿੱਚ ਹੈਂਜੀ ਹਾਂਜੀ ਹਾਂ। ਤੇ ਜਿਹੜੇ ਕੋਈ ਨਵੇਂ ਸਾਥੀ ਭਰਤੀ ਦੇ ਵਿੱਚ ਆ ਰਹੇ ਨੇ ਜਾਂ ਮੰਨ ਲਓ ਵੀ ਜਿਵੇਂ ਦਾ ਵੀ ਆਪਣਾ ਰਵਾਇਜ਼ ਦੇ ਨਾਲ ਚੱਲਿਆ ਉਹਨਾਂ ਨੂੰ ਆਫਰ ਲੈਟਰ ਅਸੀਂ ਦੇ ਦਾਂਗੇ, ਪਰ ਜਿਹੜੀ ਜਿਨ੍ਹਾਂ ਨੂੰ ਮਿਲੇ ਹੋਏ ਨੇ ਉਹਨਾਂ ਨੂੰ ਇਸੇ ਆਫਰ ਲੈਟਰ ਦੇ ਉੱਪਰ ਇਸੇ ਅਪਾਇੰਟਮੈਂਟ ਲੈਟਰ ਦੇ ਉੱਪਰ ਤੁਹਾਡੀ ਜਿਹੜੀ ਜੁਆਇਨਿੰਗ ਆ ਜਿਹੜੀ ਉਹ ਹੋ ਜਾਣੀ ਹੈ ਜੀ। ਦਿੱਕਤ ਆ ਗਈ ਕੋਈ? ਹਾਂਜੀ ਸਰ, ਇੱਕ ਗੱਲ ਹੋਰ, ਜਿਵੇਂ ਜਿਹੜਾ ਕੇਸ ਦਾ ਚੱਕਰ ਆ ਇਹ ਸਾਰੇ ਪੂਰੀ 41 ਕਾਰਡ ਭਰਤੀ 'ਚ ਸਪੈਸ਼ਲ ਜਿਵੇਂ ਆਪਾਂ ਕਹਿ ਦਈਏ ਵੀ ਇੰਗਲਿਸ਼ ਦਾ ਕੋਈ ਕੇਸ ਨਹੀਂ ਸੀਗਾ ਇੱਦਾਂ ਦਾ, ਬਟ ਇਹ ਜਿਹੜਾ ਰਿਜ਼ਰਵੇਸ਼ਨ ਦਾ ਕੇਸ ਆ ਇਹ ਸਾਰੀ ਪੂਰੀ 41 ਕਾਰਡ ਭਰਤੀ 'ਤੇ ਲੱਗਿਆ ਹੋਇਆ ਸੀਗਾ। ਪਿਛਲੇ ਦਿਨਾਂ ਦੇ ਵਿੱਚ ਖਾਸ ਕਰਕੇ ਮੈਨੂੰ ਆ ਜਿਹੜਾ ਉਹ ਟਾਰਗੇਟ ਕੀਤਾ ਜਾ ਰਿਹਾ, ਮੈਂ ਬਰੀਫ ਦੇ ਵਿੱਚ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਂਦਾ ਕਿਉਂਕਿ ਜਿਹੜੇ ਤਾਂ ਸਿਲੈਕਟਡ ਸਾਥੀ ਨੇ ਉਹ ਮੈਨੂੰ ਇਹ ਕਹਿੰਦੇ ਨੇ ਵੀ ਇਹ ਸਾਡੀ ਸਿਲੈਕਸ਼ਨ ਜਿਹੜੇ ਸਿਲੈਕਟਡ ਸਾਥੀ ਨੇ ਵੀ ਉਹਨਾਂ ਦੀ ਗੱਲ ਨਹੀਂ ਕਰਦੇ ਮੀਟਿੰਗ ਦੇ ਵਿੱਚ ਜਾ ਕੇ। ਕੁਛ ਚਲੋ ਇੱਕ ਦੋ ਪਰਸਨ ਹੈਗੇ ਨੇ ਜਿਹੜੇ ਮੈਨੂੰ ਡਾਇਰੈਕਟ ਜਿਹੜੇ ਉਹ ਕਹਿ ਰਹੇ ਨੇ ਜਾਂ ਮੇਰੇ ਬਾਰੇ ਰੂਮਰਸ ਨੇ ਜਿਹੜੇ ਉਹ ਫੈਲਾ ਰਹੇ ਨੇ, ਔਰ ਉਸ ਤੋਂ ਬਾਅਦ ਕਹਿ ਰਹੇ ਨੇ ਜਿਹੜੇ ਵੇਟਿੰਗ ਵਾਲੇ ਸਾਥੀ ਨੇ ਉਹ ਮੈਨੂੰ ਸਿੱਧਾ ਟਾਰਗੇਟ ਕਰਕੇ ਕਹਿੰਦੇ ਨੇ ਵੀ ਇਹ ਸਾਡੀ ਵੇਟਿੰਗ ਦੀ ਗੱਲ ਨਹੀਂ ਕਰਦਾ। ਤਾਂ ਪਹਿਲੀ ਗੱਲ ਤਾਂ ਮੈਂ ਸਕੇਡਰ ਨੂੰ ਬੇਨਤੀ ਕਰਦਾ ਵੀ ਤੁਸੀਂ ਡਿਸਾਈਡ ਕਰ ਲਓ ਵੀ ਮੈਂ ਸਿਲੈਕਟਡ ਸਾਥੀਆਂ ਦੀ ਗੱਲ ਨਹੀਂ ਕਰਦਾ ਜਾਂ ਮੈਂ ਟ੍ਰੇਨਿੰਗ ਦੀ ਉਹਦੀ ਆ ਗਈ ਆਪਣੀ ਵੇਟਿੰਗ ਵਾਲੇ ਸਾਥੀਆਂ ਦੀ ਗੱਲ ਨਹੀਂ ਕਰਦਾ। ਸੋ ਇਹ ਚੀਜ਼ਾਂ ਜਿਹੜੀਆਂ ਮੈਂ ਬਹੁਤ ਦਿਨਾਂ ਤੋਂ ਜਿਹੜੀਆਂ ਹੁਣ ਫੇਸ ਕਰ ਰਿਹਾ ਗਾ। ਸੋ ਮੈਂ ਆਪਦੇ ਪਰਸਨਲ ਨਿੱਜੀ ਤੌਰ ਤੇ ਮੈਂ ਅੱਜ ਇਹ ਫੈਸਲਾ ਲਿਆ ਗਾ ਕਿ ਜਿੰਨਾ ਟਾਈਮ ਸਿਲੈਕਸ਼ਨ ਲਿਸਟਾਂ ਨਹੀਂ ਆਉਂਦੀਆਂ, ਠੀਕ ਹੈ ਸਾਥੀਓ, ਜਿੰਨਾ ਟਾਈਮ ਸਿਲੈਕਸ਼ਨ ਲਿਸਟਾਂ ਨਹੀਂ ਆਉਂਦੀਆਂ ਮੈਂ ਯੂਨੀਅਨ ਦੇ ਤੌਰ ਤੇ ਆਪਦੇ ਆਪ ਨੂੰ ਪਾਸੇ ਕਰ ਰਿਹਾ, ਸਾਈਡ ਤੇ ਕਰ ਰਿਹਾ ਗਾ। ਮੈਂ ਯੂਨੀਅਨ ਦੇ ਵਿੱਚ ਜਿਹੜੀ ਆਪਦੀ ਭੂਮਿਕਾ ਪਹਿਲਾਂ ਨਿਭਾ ਰਿਹਾ ਸੀਗਾ ਉਹ ਹੁਣ ਮੈਂ ਭੂਮਿਕਾ ਨਹੀਂ ਨਿਭਾਉਂਗਾ, ਤੇ ਮੈਂ ਇਸ ਯੂਨੀਅਨ ਤੋਂ ਐਜ਼ ਏ, ਚਾਹੇ ਤੁਸੀਂ ਮੈਨੂੰ, ਮੈਂ ਨਹੀਂ ਕਹਿੰਦਾ ਮੈਂ ਕੋਈ ਪ੍ਰਧਾਨ ਆ ਜਾਂ ਮੈਂ ਕੋਈ ਪ੍ਰੈਜ਼ੀਡੈਂਟ ਆ, ਜਿਵੇਂ ਵੀ ਮੈਂ ਚਲੋ ਜਿੰਨੀ ਮਿਹਨਤ ਕੀਤੀ ਜਿਵੇਂ ਕੀਤੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਵੀ ਮੈਂ ਹੁਣ ਜਿੰਨਾ ਟਾਈਮ ਸਿਲੈਕਸ਼ਨ ਲਿਸਟਾਂ ਨਹੀਂ ਆਉਂਦੀਆਂ ਹੈਗੀਆਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਸੁਣਨੀਆਂ ਪਈਆਂ ਨੇ ਤੇ ਮੈਂ ਉਹ ਇੱਥੇ ਬੋਲ ਵੀ ਨਹੀਂ ਸਕਦਾ। ਤੇ ਠੀਕ ਆ, ਹਰ ਇੱਕ ਬੰਦਾ ਉਹ ਚੀਜ਼ਾਂ ਨੂੰ ਲੈ ਕੇ ਠੀਕ ਆ ਵੀ ਹਰਟ ਹੁੰਦਾ, ਚਲੋ ਠੀਕ ਆ, ਜੋ ਕੇਡਰ ਆਗਾ ਜੋ ਕੇਡਰ ਦੇ ਨਾਲ ਹੀ ਯੂਨੀਅਨ ਹੁੰਦੀ ਹੈਗੀ, ਕੇਡਰ ਦੇ ਨਾਲ ਹੀ ਪ੍ਰਧਾਨ ਹੁੰਦੇ ਨੇਗੇ। ਸੋ ਕੇਡਰ ਦੇ ਵਿੱਚ ਜੋ ਇਹ ਗੱਲ ਹੈਗੀ ਆ ਆਲਮੋਸਟ ਜਿਹੜੀ ਇਹ ਗੱਲ ਆ ਰਹੀ ਆ ਕਿਉਂਕਿ ਮੇਰੇ 'ਤੇ ਸੀਗਾ ਵੀ ਸਿਲੈਕਟਡ ਉਹ ਨਹੀਂ ਗੱਲ ਹੁੰਦੀ ਇਹ ਨਹੀਂ ਗੱਲ ਹੁੰਦੀ, ਕਿਉਂਕਿ ਸਾਰੇ ਪਾਸੇ ਹਰ ਇੱਕ ਵਰਗ ਆ ਜਿਹੜਾ 41 ਕਾਰਡ ਨਾਲ ਜੁੜਿਆ ਹੋਇਆ ਉਹ ਮੈਨੂੰ ਹੀ ਟਾਰਗੇਟ ਕਰ ਰਿਹਾ ਗਾ। ਸੋ ਇਹਨਾਂ ਸਭ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਜਿੰਨਾ ਟਾਈਮ ਸਿਲੈਕਸ਼ਨ ਲਿਸਟਾਂ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਸਿਲੈਕਸ਼ਨ ਲਿਸਟਾਂ ਆਉਣਗੀਆਂ ਤੇ ਜਿਵੇਂ ਦਾ ਵੀ ਹੋਊਗਾ ਮੇਰਾ ਫਿਊਚਰ ਕੀ ਹੋਊਗਾ ਜਾਂ ਕਿਵੇਂ ਹੋਊਗਾ, ਦੇਖੋ ਸਾਫ਼ ਹੋ ਜਾਊਗਾ ਜੋ ਵੀ ਹੋਊਗਾ, ਤਾਂ ਉਹਨਾਂ ਟਾਈਮ ਮੈਂ ਯੂਨੀਅਨ ਦੇ ਤੌਰ 'ਤੇ ਪਰਸਨਲੀ ਜੋ ਮੇਰੇ ਨਾਲ ਜੁੜੇ ਹੋਏ ਨੇ ਜਾਂ ਜੋ ਮੇਰੇ ਸਾਥੀ ਹੈਗੇ ਨੇ ਉਹ ਉਵੇਂ ਆਪਦਾ ਜਿਹੜਾ ਯੋਗਦਾਨ ਉਹ ਪਾਉਂਦੇ ਰਹਿਣਗੇ ਜਿਵੇਂ ਉਹ ਪਹਿਲਾਂ ਪਾ ਰਹੇ ਸੀਗੇ। ਤਾਂ ਮੈਂ ਵੀ ਇੰਡੀਵਿਜੁਅਲੀ ਜਿਹੜਾ ਹੈਗਾ ਯੂਨੀਅਨ ਤੋਂ ਅੱਜ ਜਿਹੜਾ ਹੈਗਾ ਮੈਂ ਮਾਫ਼ੀ ਚਾਹੁੰਦਾਗਾ ਵੀ ਮੈਂ ਉਹਨਾਂ ਟਾਈਮ ਜਿਹੜਾ ਹੈਗਾ ਸਾਈਡ 'ਤੇ ਹੋ ਰਿਹਾ ਗਾ, ਪਰ ਫਿਰ ਵੀ ਇੰਨੇ ਵਰਕ ਦੇ ਦੌਰਾਨ ਜਾਂ ਕਿਵੇਂ ਕਿਸੇ ਨੂੰ ਕੋਈ ਮਾੜੀ ਚੰਗੀ ਕਹੀ ਗਈ ਹੋਵੇ ਤਾਂ ਮੈਂ ਖਿਮਾ ਦਾ ਜੱਚਗਾ, ਮੈਂ ਮਾਫ਼ੀ ਮੰਗਦਾਗਾ ਤੁਹਾਡੇ ਤੋਂ ਕਿਉਂਕਿ ਕੇਡਰ ਵੱਡਾ ਗਾ, ਆਮ ਜਿਹੜਾ ਬੰਦਾ ਗਾ ਉਹ ਓਡਾ ਵੱਡਾ ਨਹੀਂ ਹੁੰਦਾ। ਸੋ ਜਿੰਨੀ ਵੀ ਆਊਟਕਮ ਅੱਜ ਆਈ ਹੈਗੀ ਆ ਮੀਟਿੰਗ ਦੀ ਜੋ ਵੀ, ਕਿਉਂਕਿ ਸਾਰੇ ਸਬਜੈਕਟ ਦੇ ਜਿਹੜੇ ਸਾਥੀ ਨੇ ਲਗਭਗ ਉਹ ਸਾਰੀ ਪਹੁੰਚੇ ਹੋਏ ਨੇ, ਹੋਰ ਵੀ ਜਿਹੜੀ ਡਿਟੇਲ ਆ ਉਹ ਤੁਹਾਨੂੰ ਤੁਹਾਡੇ ਗਰੁੱਪਸ ਜਿਹੜੇ ਬਣੇ ਹੋਏ ਨੇਗੇ, ਠੀਕ ਆ, ਇਸ ਤੋਂ ਇਲਾਵਾ ਹੋ ਸਕਦਾ ਕੋਈ ਸਾਡੇ ਤੋਂ ਗੱਲ ਰਹਿ ਗਈ ਹੋਵੇ, ਹੋ ਸਕਦਾ ਅਸੀਂ ਕੋਈ ਚੀਜ਼ ਜਿਹੜੀ ਛੱਡ ਗਏ ਹੋਈਏ, ਤਾਂ 6 ਦੇ 6 ਸਬਜੈਕਟਾਂ ਦੇ ਜਿਹੜੇ ਕੈਂਡੀਡੇਟ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹ ਤੁਸੀਂ ਉਹਨਾਂ ਤੋਂ ਜਿਹੜੀ ਹੈਗੀ ਆਪਣੀ ਜਾਣਕਾਰੀ ਆ ਜਿਹੜੀ, ਕਿਉਂਕਿ ਆਪਣੇ ਸਬਜੈਕਟਸ ਵਾਲੇ ਸਾਥੀਆਂ ਨੇ ਰਹਿ ਕਰਕੇ ਹੀ ਆਪਣਾ ਇੱਕ ਇੱਕ ਕੈਂਡੀਡੇਟ ਆ ਜਿਹੜਾ ਉਹ ਭੇਜਿਆ ਸੀਗਾ ਮੀਟਿੰਗ ਦੇ ਵਿੱਚ। ਸੋ ਉਹ ਤੁਹਾਨੂੰ ਜੋ ਵੀ ਕੋਈ ਗੱਲ ਰਹਿ ਗਈ ਹੋਊਗੀ ਉਹ ਤੁਹਾਨੂੰ ਉਹ ਗੱਲ ਅੱਗੇ ਜਿਹੜੀ ਹੈਗੀ ਹੈਗੀ ਉਹ ਸ਼ੇਅਰ ਕਰ ਦੇਣਗੇ, ਸਾਰੀਆਂ ਗੱਲਾਂ ਜਿਹੜੀਆਂ ਲਗਭਗ ਹੋ ਗਈਆਂ ਨੇ। ਅਤੇ ਕੋਈ ਵੀ ਅਗਰ ਪਰਸਨਲ ਮੇਰੇ ਤੋਂ ਕਿਸੇ ਖਿਲਾਫ਼ ਕਿਸੇ ਸ਼ਾਨ ਦੇ ਖਿਲਾਫ਼ ਕੋਈ ਸ਼ਬਦ ਵਰਤਿਆ ਗਿਆ ਹੋਵੇ ਤਾਂ ਮਾਫ਼ੀ ਚਾਹੁੰਦਾਗਾ। ਸੋ ਸਾਥੀਓ ਇਹੀ ਗੱਲ ਆ ਵੀ ਏਕਾ ਬਣਾਈ ਰੱਖਿਓ, ਏਕੇ ਦੇ ਨਾਲ ਹੀ ਆਪਾਂ ਜਿੱਤਾਂਗੇ ਕਿਉਂਕਿ ਹੁਣ ਆਪਾਂ ਬਹੁਤ ਨੇੜੇ ਆਗੇ, ਠੀਕ ਆ, ਡਿਲੇ ਬਹੁਤ ਲੰਬਾ ਹੋ ਗਿਆ ਪਰ ਸਾਥੀਓ ਰਾਹ ਆਪਣੇ ਕੋਲ ਇੱਕੋ ਹੀ ਆ ਸੰਘਰਸ਼ ਦਾ ਜਿਹੜਾ ਕਿ ਆਪਾਂ ਨਹੀਂ ਛੱਡ ਸਕਦੇ ਅਤੇ ਉਹ ਆਪਣਾ ਜਾਰੀ ਰਹਿਣਾ ਹੀ ਹੈਗਾ ਜਿੰਨਾ ਟਾਈਮ ਆਪਾਂ ਸਕੂਲਾਂ ਦੇ ਵਿੱਚ ਨਹੀਂ ਜਾਂਦੇ। ਸੋ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।